ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਕੇ ਨਾਲ ਉਹਦੇ ਇੱਕ ਬੈਲ ਵਾਲਾ ਆਈਕਨ ਆਉਂਦਾ ਹੋਏਗਾ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਸਾਡੇ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕਣ। ਤੇ ਸਤਿ ਸ਼੍ਰੀ ਅਕਾਲ ਜੀ, ਮੈਂ ਵਰਿੰਦਰ ਸਿੰਘ ਸਵਾਗਤ ਕਰਦਾ ਆਪ ਸਭ ਜੀ ਦਾ ਤੁਹਾਡੇ ਆਪਣੇ ਪੀਵੀਕੇ ਚੈਨਲ ਉੱਤੇ। ਸ਼ੁਰੂ ਕਰਦੇ ਆਪਣੀ ਅੱਜ ਦੀ ਫ੍ਰੀ ਸੀਰੀਜ਼ ਪਤੇਂਤੇ C ਇਨ ਪੰਜਾਬੀ। ਸੋ ਜੀ ਅੱਜ ਸ਼ੁਰੂ ਕਰਾਂਗੇ ਆਪਣਾ 209 ਨੰਬਰ ਪੇਜ ਸ਼ੁਰੂ। ਉਸ ਤੋਂ ਪਹਿਲਾਂ ਆਪਾਂ ਇੱਕ ਫੋਟੋ ਦੇਖ ਲੈਂਦੇ ਹਾਂ। ਸੋ ਜੀ ਇਹ ਫੋਟੋ ਵਿੱਚ ਕੁਝ ਜਿਹੜੇ ਪਾਰਟ ਦਿੱਤੇ ਹੁੰਦੇ ਨੇ ਇੱਕ ਮੋਟਰ ਦੇ, ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਸੋ ਜੀ ਸਭ ਤੋਂ ਪਹਿਲੇ ਆ ਵਾਲ ਦੇਖ ਲਈਏ। ਇੱਕ ਵਾਲ, ਦੋ ਵਾਲ ਹੈ। ਦੋ ਵਾਲ ਹੁੰਦੇ ਨੇ, ਇੱਕ ਜਿੱਥੋਂ ਹਵਾ ਖਿੱਚੀ ਜਾਂਦੀ ਹੈ ਤੇ ਇੱਕ ਜਿੱਥੋਂ ਹਵਾ ਕੱਢੀ ਜਾਂਦੀ ਹੈ, ਗੈਸ ਜਿੱਥੋਂ ਕੱਢੀ ਜਾਂਦੀ ਆ। ਇਹ ਹੁੰਦਾ ਕੰਦੇਲਾ। ਤੇਸਤਾਤਾ ਉੱਪਰ ਵਾਲਾ ਹਿੱਸਾ ਜਿਹੜਾ ਹੋਏਗਾ ਤੇਸਤਾਤਾ ਹੋਏਗਾ। ਇਹਨੂੰ ਕਹਿੰਦੇ ਆ ਚਲਿੰਦਰੋ, ਜਿਹਦੇ ਅੰਦਰ ਮੂਵਮੈਂਟ ਹੁੰਦੀ ਹੈ, ਜਿਹਦੇ ਅੰਦਰ ਮੂਵਮੈਂਟ ਹੁੰਦੀ ਹੈ। ਧਿਆਨ ਦਿਓ, ਜਿਹੜਾ ਚਲਿੰਦਰ ਹੁੰਦਾ ਇਹ ਨਹੀਂ ਹਿਲਦਾ, ਇਹਦੇ ਅੰਦਰ ਮੂਵਮੈਂਟ ਹੁੰਦੀ ਆ। ਕਾਮੇਰਾ ਦੀ ਸਕੋਪੀਓ, ਜਿੱਥੇ ਪਟਾਕਾ ਪੈਂਦਾ। ਪਿਸਤੌਨੇ ਇਹਨੂੰ ਕਹਿੰਦੇ, ਜਿਹੜਾ ਉੱਤੇ ਵਾਲਾ ਹਿੱਸਾ ਇਹਨੂੰ ਕਹਿੰਦੇ ਨੇ ਬੀਐਲਾ। ਇਹ ਹੁੰਦਾ ਆਪਣਾ ਆਲਬੇਰੋ, ਜਿੱਥੇ ਤੇ ਇਹ ਬੀਐਲਾ ਲੱਗਾ ਹੁੰਦਾ। ਕਰਾਤਰ, ਜਿਹਦੇ ਅੰਦਰ ਸਾਰੀ ਘੁੰਮਦਾ ਫਿਰਦਾ। ਠੀਕ ਹੈ। ਸੋ ਜੇਕਰ ਨਾ ਕੁਛ ਸਮਝ ਲੱਗੇ ਤਾਂ ਫੋਰ ਵੀਡੀਓ ਨੂੰ ਰੋਕ ਕੇ ਦੇਖ ਲਿਓ ਵੀ ਕੀ ਕੁਛ ਦੱਸਿਆ ਗਿਆ। ਸੋ ਪਹਿਲਾ ਸਵਾਲ, ਇਹ ਚਲਿੰਦਰੀ sono parti meccaniche caratteristiche dei motori a combustione interna। ਚਲਿੰਦਰੀ ਜਿਹੜੇ ਹੁੰਦੇ ਨੇ ਉਹ ਪਾਰਟ ਹੁੰਦੇ ਨੇ, ਮੈਕੈਨੀਕਲ ਪਾਰਟ ਹੁੰਦੇ ਨੇ ਮੋਟੋਰੇ ਆ ਕੰਬੂਸਟਿਓਨੇ ਇੰਟਰਨਾ ਦੇ। ਠੀਕ ਹੈ ਜੀ, ਤੁਹਾਨੂੰ ਦਿਖਾਈ ਹੈ ਚਲਿੰਦਰੋ ਕੀ ਹੁੰਦਾ। I pistoni sono organi tipici di un motore a combustione interna। ਜਿਹੜੇ ਪਿਸਤੌਨੀ ਹੁੰਦੇ ਨੇ ਉਹ ਇੱਕ ਆਮ ਹਿੱਸੇ ਹੁੰਦੇ ਨੇ ਇੱਕ ਮੋਟੋਰੇ ਆ ਕੰਬੂਸਟਿਓਨੇ ਇੰਟਰਨਾ ਦੇ। vero? L'albero a camme comanda l'apertura e la chiusura delle valvole। ਜਿਹੜਾ ਆਲਬੇਰੋ ਆ ਕਾਮੇ ਹੁੰਦਾ ਹੈ ਉਹ ਕਮਾਂਡ ਕਰਦਾ ਖੁੱਲ੍ਹਣਾ ਅਤੇ ਬੰਦ ਹੋਣਾ ਵਾਲ ਦੇ। ਕਿਸ ਤਰੀਕੇ ਨਾਲ ਕਰਦਾ ਕਮਾਂਡ? ਇਸ ਫੋਟੋ 'ਚ ਦੇਖੋ, ਇੱਥੇ ਆ ਵਾਲ ਲੱਗੇ ਨੇ, ਇੱਕ ਵਾਲ ਦੂਸਰਾ ਵਾਲ ਜਿਹੜਾ ਹੋ ਗਿਆ ਆਲਬੇਰੋ ਆ ਕਾਮੇ। ਇਹ ਕੀ ਕੰਟਰੋਲ ਕਰਦਾ? ਹੁਣ ਇੱਥੇ ਦੇਖੋ, ਜਿਵੇਂ ਹੀ ਇਹ ਚੀਜ਼ ਨੀਚੇ ਨੂੰ ਜਾਂਦੀ ਹੈ, ਦੇਖੋ ਹੁਣ ਇੱਥੇ ਜਾਏਗਾ, ਇਹ ਨੀਚੇ ਗਿਆ ਅਤੇ ਵਾਲ ਖੁੱਲ੍ਹਾ, ਉੱਪਰ ਗਿਆ ਅਤੇ ਵਾਲ ਬੰਦ ਹੋ ਗਿਆ। ਸੋ ਇਹ ਕਮਾਂਡ ਕਰਦਾ ਵੀ ਕਿਸ ਤਰੀਕੇ ਨਾਲ ਵਾਲ ਖੁੱਲ੍ਹੇਗਾ ਅਤੇ ਬੰਦ ਹੋਏਗਾ। ਵੇਰੋ ਹੋ ਗਿਆ ਵੀ। Le valvole di distribuzione sono almeno due per ogni cilindro। ਵਾਲਵਲੇ ਕਿੰਨੇ ਹੁੰਦੇ ਆ? ਇੱਕ ਐਂਟਰੀ ਕਰਾਉਣ ਵਾਲੇ ਅਤੇ ਇੱਕ ਐਗਜ਼ਿਟ ਕਰਾਉਣ ਵਾਲੇ। ਸੋ ਵਾਲਵਲੇ ਡਿਸਟਰੀਬਿਊzione ਦੇ ਦੋ ਤਰ੍ਹਾਂ ਦੇ ਹੁੰਦੇ ਨੇ ਹਰ ਇੱਕ ਸਿਲੰਡਰ 'ਤੇ। vero? Le valvole a farfalla di un motore a scoppio fa entrare nei cilindri la quantità di aria richiesta in base di posizione del pedale dell'acceleratore। ਵਾਲਵਲਾ ਫਰਫਾਲਾ ਕੀ ਹੁੰਦਾ? ਜਿਹੜਾ ਤੁਹਾਨੂੰ ਦੱਸਿਆ ਸੀ ਪਹਿਲਾਂ ਆਪਾਂ ਫਰੇਨੋ ਮੋਟੋਰੇ 'ਚ ਪੜ੍ਹਾਈ ਸੀ, ਜਿਹੜਾ ਖੁੱਲ੍ਹਦਾ ਢੱਕਣ ਜਾ। ਸੋ ਕਹਿੰਦਾ ਵਾਲਵਲਾ ਆ ਫਰਫਾਲਾ ਜਿਹੜਾ ਹੋਏਗਾ ਮੋਟੋਰੇ ਸਕੋਪੀਓ ਵਿੱਚ, ਉਹ ਐਂਟਰ ਕਰਾਉਂਦਾ ਸਿਲੰਡਰ ਵਿੱਚ ਕਿੰਨੀ ਹਵਾ ਅੰਦਰ ਜਾਏਗੀ, ਉਹ ਜਿਹੜੀ ਅੰਦਰ ਕਰਾਏਗਾ। ਰਿਕੁਐਸਟ ਕੀਤੀ ਜਾਏਗੀ ਜਿਹੜੀ ਕਿ ਆਬਾਜ਼ੇ ਵਾਲਾ ਪੋਜੀਸ਼ਨ ਹੈ, ਵੀ ਕਿਹੜੀ ਪੋਜੀਸ਼ਨ ਆ ਪੈਦਾਲੇ ਦੀ, ਜਿਹੜਾ ਅਚਲੇਰਾਤੋਰੇ ਦਾ ਆ, ਜਿਹੜਾ ਐਕਸਲੇਟਰ ਵਾਲਾ ਜਿਹੜਾ ਪੈਡਲ ਹੈ ਉਹਦੀ ਪੋਜੀਸ਼ਨ ਕੀ ਆ, ਉਸ ਹਿਸਾਬ ਨਾਲ ਜਿਹੜਾ ਆਪਣਾ ਵਾਲਵਲਾ ਦੀ ਫਰਫਾਲਾ ਹੈ ਉਹ ਖੁੱਲ੍ਹਿਆ ਰਹੇਗਾ ਅਤੇ ਉਹ ਕੁਆਂਟਿਟੀ ਵਿੱਚ ਜਿੰਨੀ ਖੁੱਲ੍ਹਾ ਰਹੇਗਾ ਉਹਨੇ ਕੁਆਂਟਿਟੀ ਵਿੱਚ ਹਵਾ ਅੰਦਰ ਭੇਜਦਾ ਰਹੇਗਾ। vero? La rottura della cinghia dentata o della catena di distribuzione può recare gravi danni agli organi interni del motore। ਜਿਹੜਾ ਰੋਤੂਰਾ ਹੁੰਦਾ ਚਿੰਗੀਆ ਦੈਂਤਾਤਾ ਦਾ ਮਤਲਬ ਜਿਹੜੇ ਆਪਣੇ ਦੰਦਾਂ ਵਾਲੀ ਜਿਹੜੀ ਬੈਲਟ ਹੁੰਦੀ ਆ ਅਤੇ ਜਾਂ ਕੋਈ ਜਿਹੜੀ ਆਪਣੀ ਚੈਨ ਲੱਗੀ ਹੁੰਦੀ ਆ, ਇਹਨਾਂ ਦੋਨਾਂ ਵਿੱਚ ਜਿਹੜੀ ਵੀ ਆਪਣੀ ਚੀਜ਼ ਲੱਗੀ ਆ ਡਿਸਟਰੀਬਿਊzione ਵਾਲੀ, ਉਹ ਜ਼ਿਆਦਾ ਨੁਕਸਾਨ ਪਹੁੰਚਾ ਸਕਦੀ ਆ ਔਰਗਾਨੀ ਇੰਟਰਨੇ ਨੂੰ ਜੇਕਰ ਉਹ ਟੁੱਟ ਜਾਵੇ। ਜੇਕਰ ਇਹ ਵਾਲੀ ਬੈਲਟ ਜਿਹੜੀ ਆ ਲੱਗੀ ਹੈ ਜਾਂ ਇਹਦੀ ਜਗ੍ਹਾ 'ਤੇ ਜੇਕਰ ਚੈਨ ਲੱਗੀ ਹੈ, ਜੇਕਰ ਉਹ ਟੁੱਟ ਜਾਵੇ ਤਾਂ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਸਕਦੀ ਹੈ। ਦੇਖੋ ਹੁਣ ਇਹ ਮੋਟਰ ਜਿਵੇਂ ਘੁੰਮਦੀ ਪਈ ਆ, ਜੇਕਰ ਇਹਨਾਂ ਦੋਨਾਂ ਦਾ ਕਨੈਕਸ਼ਨ ਹੀ ਟੁੱਟ ਜਾਵੇ, ਪਿਸਟਨ ਉੱਤੇ ਜਾਏਗਾ ਅਤੇ ਵਾਲ ਜਿਹੜੇ ਨੇ ਖੁੱਲ੍ਹਣੇ ਬੰਦ ਹੋਣੇ ਬੰਦ ਹੋ ਜਾਣਗੇ, ਕਿਉਂਕਿ ਇਹਨਾਂ ਦਾ ਜਿਹੜਾ ਆਪਸੀ ਕੰਟੈਕਟ ਹੈ ਉਹ ਟੁੱਟ ਚੁੱਕਿਆ। ਜੋ ਵੀ ਟੁੱਟ ਚੁੱਕਿਆ ਅਤੇ ਮਤਲਬ ਆਪਣੇ ਜਿਹੜਾ ਵਾਲ ਨੇ ਉਹ ਖੁੱਲ੍ਹਣੇ ਬੰਦ ਹੋਣੇ ਇੱਕ ਪ੍ਰੋਪਰ ਸਹੀ ਟਾਈਮ 'ਤੇ ਨਹੀਂ ਹੋਣਗੇ ਹੀ ਨਹੀਂ ਪਹਿਲੀ ਗੱਲ 'ਤੇ। ਸੋ ਜੇਕਰ ਉਹ ਖੁੱਲ੍ਹਣ ਬੰਦ ਹੋਣਗੇ ਨਹੀਂ, ਸੋ ਜਿਹੜੇ ਪਿਸਟਨ ਨੇ ਉਹ ਜਾ ਕੇ ਕੰਟੀਨਿਊ ਵਾਲ ਦੇ ਉੱਤੇ ਵੱਜਣਗੇ ਅਤੇ ਵਾਲ ਨੂੰ ਆਪਣੇ ਨੂੰ ਖਰਾਬ ਕਰਨਗੇ। ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਹੀ ਵੇਰ ਹੋ ਗਿਆ, ਕਿਉਂਕਿ ਉਹ ਨੁਕਸਾਨ ਪਹੁੰਚਾ ਸਕਦੇ ਨੇ। ਅਗਲਾ ਹੀ ਕਹਿੰਦਾ la catena della distribuzione collega l'albero motore con l'albero della distribuzione। ਜਿਹੜਾ ਕਤੇਨਾ ਹੁੰਦਾ ਜਾਂ ਜਿਹੜੀ ਆਪਣੀ ਬੈਲਟ ਕਹਿ ਸਕਦੇ ਹਾਂ ਵਾਲੀ, ਇਹ ਜੋੜਦੀ ਆ ਆਲਬੇਰੋ ਅਕਾਮੇ ਨੂੰ, ਆਲਬੇਰੋ ਡਿਸਟਰੀਬਿਊzione ਨੂੰ ਆਲਬੇਰੋ ਮੋਟੋਰੇ ਨਾਲ। ਵੇਰੋ ਹੋ ਗਿਆ ਕਿਉਂਕਿ ਇਹ ਜੋੜਦੀ ਆ। Le candele a scintilla sono utilizzate sia nei motori a scoppio che in quelli diesel। ਜਿਹੜੇ ਕੰਦੇਲਾ ਆ scintilla ਹੁੰਦਾ ਉਹਨਾਂ ਨੂੰ ਵਰਤਿਆ ਜਾਂਦਾ ਮੋਟੋਰੇ ਆ ਸਕੋਪੀਓ ਵਿੱਚ ਅਤੇ ਡੀਜ਼ਲ ਵਿੱਚ। ਸੋ ਫਾਲਸ ਹੋ ਜਾਂਦਾ ਕਿਉਂਕਿ ਡੀਜ਼ਲ ਵਿੱਚ ਇਹ ਨਹੀਂ ਵਰਤੇ ਜਾਂਦੇ। ਅੱਗੇ le bielle uniscono i pistoni con l'albero a camme। BLA ਕੀ ਸੀ ਆਪਣੇ? ਇਹ ਵਾਲੇ ਹੁੰਦੇ ਆ BLA। ਕਹਿੰਦਾ BLA ਕਿਹਨੂੰ ਜੋੜਦਾ? ਆਲਬੇਰੋ ਆ ਕਾਮੇ ਨੂੰ ਪਿਸਤੋਨੀ ਨਾਲ। ਫਾਲਸੋ, ਆਲਬੇਰੋ ਮੋਟੋਰੇ ਨੂੰ ਪਿਸਤੋਨੀ ਨਾਲ ਜੋੜਦਾ, ਨਾ ਕਿ ਕਾਮੇ ਨੂੰ। ਸੋ ਫਾਲਸੋ, il movimento dei pistoni è un moto rotatorio। ਜਿਹੜੀ ਮੂਵਮੈਂਟ ਹੁੰਦੀ ਹੈ ਵੀ ਕਿਸ ਤਰੀਕੇ ਨਾਲ ਪਿਸਤੋਨੀ ਮੂਵ ਕਰਦੇ ਪਏ ਨੇ, ਉਹ ਘੁੰਮਦੇ ਨੇ, ਉਹਨਾਂ ਦਾ ਜਿਹੜਾ ਘੁੰਮ ਕੇ ਮਤਲਬ ਆਪਣਾ ਸਰਕਲ ਪੂਰਾ ਕਰਦੇ ਨੇ। ਫਾਲਸੋ ਘੁੰਮਦੇ ਤਾਂ ਨਹੀਂ ਹੈਗੇ, ਉੱਤੇ ਨੀਚੇ ਹੋਣਦੇ ਨੇ ਆਪਣੀ ਜਗ੍ਹਾ 'ਤੇ ਘੁੰਮ ਹੀ ਨਹੀਂ ਰਹੇ, ਅਤੇ ਉੱਤੇ ਨੀਚੇ ਹੋਣਦੇ ਨੇ ਕੰਟੀਨਿਊ। ਸੋ ਫਾਲਸ ਹੋ ਜਾਂਦਾ। Sono ad accensione spontanea tutti i motori dotati di candele a scintilla।
ਜਿਹੜੀ ਮੋਟੋਰੇ ਸਪੋਂਟਾਨੇਆ ਹੁੰਦਾ ਮਤਲਬ ਕਿ ਆਪਣੀ ਡੀਜ਼ਲ ਗੱਡੀਆਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਸਾਰੀ ਗੱਡੀਆਂ ਵਿੱਚ ਕੰਦੇਲੇ ਜਾਂ ਛਿੰਤੇਲਾ ਲੱਗਾ ਹੁੰਦਾ ਹੈ। ਫਾਲਸੋ ਸਾਰੀਆਂ ਵਿੱਚ ਨਹੀਂ ਲੱਗੇ ਹੁੰਦੇ। ਠੀਕ ਹੈ ਜੀ। ਸੋ ਸਾਰੀ ਗੱਡੀਆਂ ਵਿੱਚ ਛਿੰਤੀਲਾ ਵਾਲਾ ਕੰਦੇਲਾ ਨਹੀਂ ਲੱਗਾ ਹੁੰਦਾ। ਛਿੰਤੀਲਾ ਮਤਲਬ ਚਿੰਗਿਆੜਾ। ਅੱਗੇ ਕਹਿੰਦਾ i cilindri di un motore a combustione interna devono essere sempre in numero pari ਵੀ ਜਿਹੜੀ ਆਪਣੀ ਚਲਿੰਦਰੀ ਦੀ ਮੋਟੋਰੇ ਕੰਬੂਸਟੀਓਨੇ ਇੰਟਰਨਾ ਹੁੰਦੇ ਨੇ ਦੇਵਨੋ ਐਸਰੇ ਉਹਨਾਂ ਵਿੱਚ ਹਮੇਸ਼ਾ ਲੱਗੇ ਹੋਣੇ ਚਾਹੀਦੇ ਨੇ ਨੰਬਰੋ ਪਾਰੀ ਵਿੱਚ ਵੀ ਮੋਟੋਰੀ ਵਿੱਚ 2 4 6 ਇਸ ਤਰੀਕੇ ਨਾਲ ਲੱਗੇ ਹੋਣੇ ਚਾਹੀਦੇ ਮਤਲਬ ਜੋੜੀ ਵਿੱਚ ਲੱਗੇ ਹੋਣੇ ਚਾਹੀਦੇ ਨੇ 1 3 5 ਇੱਦਾਂ ਨਹੀਂ ਹੋਣੇ ਚਾਹੀਦੇ। ਸੋ ਫਾਲਸੋ ਹੋ ਸਕਦੇ ਨੇ ਇਸ ਤਰੀਕੇ ਨਾਲ ਵੀ। se il motore è a combustione interna non ha bisogno della marmitta ਸੋ ਕਹਿੰਦਾ ਇੱਕ ਮੋਟਰ ਜਿਹਦੇ ਵਿੱਚ ਕੰਬੂਸਟੀਓਨੇ ਇੰਟਰਨਾ ਹੁੰਦਾ ਮਤਲਬ ਕਿ ਅੰਦਰ ਉਹਦੇ ਅੱਗ ਲੱਗਦੀ ਪਈ ਹੈ ਪਰ ਕਹਿੰਦਾ ਉਹਨੂੰ ਸਲੈਂਸਰ ਦੀ ਲੋੜ ਨਹੀਂ ਹੈਗੀ। ਫਾਲਸੋ ਸਲੈਂਸਰ ਦੀ ਲੋੜ ਪਏਗੀ ਜੇ ਅੱਗ ਲੱਗੀ ਤਾਂ ਸਕarico ਤਾਂ ਕਰਨਾ ਹੀ ਪੈਣਾ ਕਿਸੇ ਤਰੀਕੇ ਨਾਲ। ਸੋ ਫਾਲਸੋ il battito in testa è indice del fatto che i pistoni vanno a colpire la testata a ogni giro। ਜਿਹੜਾ ਬੱਤੀ ਤੋਂ ਤੇਸਤਾ ਹੁੰਦਾ ਬੱਤੀ ਤੋਂ ਤੇਸਤਾ ਹੁੰਦਾ ਵੀ ਜਦੋਂ ਆਪਣੀ ਬੈਲਟ ਟੁੱਟ ਜਾਵੇ ਤਾਂ ਕੀ ਹੋਏਗਾ ਜਿਹੜੀ ਆਪਣੀ ਆਲਬੇਰੋ ਕਾਮੇ ਹੋਏਗੀ ਉਹ ਘੁੰਮਣੀ ਬੰਦ ਹੋ ਜਾਏਗੀ। ਜੇ ਉਹ ਘੁੰਮਣੀ ਬੰਦ ਹੋ ਗਈ ਮਤਲਬ ਕਿ ਵਾਲ ਨੀਚੇ ਨਹੀਂ ਆਉਣਗੇ ਉੱਤੇ ਨੀਚੇ ਨਹੀਂ ਹੋਣਗੇ ਆਪਣੇ ਇੱਕ ਪ੍ਰੋਪਰ ਟਾਈਮ 'ਤੇ। ਸੋ ਉਹਦੇ ਬਾਰੇ ਦੱਸਦਾ ਪਿਆ ਵੀ ਜੇਕਰ ਬੱਤੀ ਤੋਂ ਤੇਸਤਾ ਹੋ ਗਿਆ ਇਹਦਾ ਮਤਲਬ ਹੁੰਦਾ ਕਿ ਜਿਹੜੇ ਪਿਸਤੌਨੀ ਨੇ ਉਹ ਉੱਤੇ ਜਾ ਕੇ ਵੱਜਣਗੇ ਹਰ ਇੱਕ ਗੇੜੇ ਵਿੱਚ ਉੱਤੇ ਜਾ ਕੇ ਟੱਕਰ ਮਾਰਨਗੇ ਤੇਸਤਾਤਾ ਦੇ। ਸੋ ਫਾਲਸੋ ਇੱਦਾਂ ਨਹੀਂ ਹੋਏਗਾ ਵਾਲਾਂ ਦੇ ਜਾ ਕੇ ਲੱਗੇਗਾ ਆਪਣਾ ਪਿਸਤੌਨੇ ਨਾ ਕਿ ਤੇਸਤਾਤਾ ਦੇ। A seguito della rottura della cinghia della distribuzione il motore non viene più raffreddato adeguatamente ਵੀ ਜੇਕਰ ਬੈਲਟ ਟੁੱਟ ਜਾਵੇ ਜਿਹੜੀ ਮੋਟਰ ਹੈ ਉਹ ਠੰਡੀ ਨਹੀਂ ਹੋਏਗੀ ਸਹੀ ਤਰੀਕੇ ਨਾਲ। non viene più raffreddato adeguatamente ਵੀ ਸਹੀ ਤਰੀਕੇ ਨਾਲ ਠੰਡੀ ਨਹੀਂ ਹੋਏਗੀ। ਫਾਲਸੋ ਠੰਡੀ ਨਹੀਂ ਆਪਣੀ ਮੋਟਰ ਹੀ ਖਰਾਬ ਹੋ ਜਾਏਗੀ ਕਿਉਂਕਿ ਆਪਣੇ ਵਾਲ ਹੀ ਟਾਈਮ 'ਤੇ ਨੀਚੇ ਨਹੀਂ ਆਉਣਗੇ। 210 ਨੰਬਰ ਪੇਜ ਹੈ ਆਪਣਾ caratteristiche del motore a combustione interna ਭਾਗ ਪਹਿਲਾ। ਇੱਕ ਹੋਰ ਭਾਗ ਹੋਏਗਾ ਇਸ ਤੋਂ ਬਾਅਦ ਇਸਦਾ। ਸੋ ਇਸ ਵਿੱਚ ਆਪਾਂ ਪੜਾਂਗੇ ਪੋਟੈਂਸਾ ਬਾਰੇ ਪਾਵਰ ਬਾਰੇ। La potenza rappresentata il lavoro compiuto nell'unità di tempo। ਪੋਟੈਂਸਾ ਹੁੰਦਾ ਪਾਵਰ ਜਿਹਨੂੰ ਦਿਖਾਇਆ ਜਾਂਦਾ ਦਰਸਾਇਆ ਜਾਂਦਾ ਜਿਹੜਾ ਇੱਕ ਕੰਮ ਕੀਤਾ ਜਾਏਗਾ ਇੱਕ ਟਾਈਮ ਦੀ ਯੂਨਿਟ ਵਿੱਚ। ਇੱਕ ਟਾਈਮ ਦੀ ਯੂਨਿਟ ਵਿੱਚ ਜਿੰਨਾ ਕੰਮ ਕੀਤਾ ਜਾਏਗਾ ਉਹਨੂੰ ਕਹਿੰਦੇ ਨੇ ਪੋਟੈਂਸਾ। vero la consumo specifico di un motore rappresentata la quantità di combustibile necessaria per produzione di una unità di potenza। ਕੰਸੂਮੋ ਬਾਰੇ ਦੱਸਦਾ ਪਿਆ ਇੱਕ ਸਪੈਸੀਫਿਕ ਕੰਸੂਮੋ ਜਿਹੜਾ ਹੋਏਗਾ ਮੋਟੋਰੇ ਦਾ ਉਹਨੂੰ ਦਰਸਾਇਆ ਜਾਂਦਾ ਇੱਕ ਕੁਆਂਟਿਟੀ ਕੰਬੂਸਟੀਬਲੇ ਦੀ ਜਿਹਦੀ ਲੋੜ ਪੈਂਦੀ ਆ ਪ੍ਰੋਡਿਊਸ ਕਰਨ ਲਈ ਇੱਕ ਪਾਵਰ ਯੂਨਿਟ ਨੂੰ। ਇੱਕ ਪਾਵਰ ਯੂਨਿਟ ਕਿਹੜੀ ਹੋਏਗੀ ਉਹ ਵਾਲਾ ਟਾਈਮ ਜਿਸ ਟਾਈਮ ਵਿੱਚ ਇੱਕ ਕੰਮ ਨੂੰ ਕੀਤਾ ਜਾਂਦਾ ਉਹਨੂੰ ਕਹਿੰਦੇ ਆ ਪੋਟੈਂਸਾ। ਅਤੇ ਇਸ ਤੋਂ ਬਾਅਦ ਕੰਸੂਮੋ ਨੂੰ ਕਿਵੇਂ ਦਰਸਾਇਆ ਜਾਂਦਾ ਪਿਆ ਵੀ ਇੱਕ ਪੋਟੈਂਸਾ ਨੂੰ ਕਰਨ ਲਈ ਜਿੰਨੀ ਪਾਵਰ ਦੀ ਲੋੜ ਪੈਂਦੀ ਹੈ ਉਹਦੀ ਗੱਲ ਦੱਸਦਾ ਪਿਆ। ਠੀਕ ਹੈ ਜੀ। ਸੋ ਵੀ ਵੇਰੋ l'anticipo dell'iniezione del gasolio nei motori diesel serve a favorire la completa combustibile del gasolio stesso। l'anticipo dell'iniezione del gasolio ਮਤਲਬ ਕਿ ਆਪਣੇ ਡੀਜ਼ਲ ਨੂੰ ਕਿੰਨਾ ਕੁ ਐਡਵਾਂਸ ਕਰਕੇ ਭੇਜਿਆ ਜਾਂਦਾ ਪਿਆ ਮੋਟੋਰੇ ਡੀਜ਼ਲ ਵਿੱਚ। ਸਰਵੇ ਆ ਫਾਵੋਰੀਰੇ ਵੀ ਉਹ ਹੈਲਪ ਕਰਦਾ ਇੱਕ ਤਰ੍ਹਾਂ ਦਾ ਫੇਵਰ ਕਰਦਾ ਕੰਪਲੀਟ ਕਰਨ ਲਈ ਕੰਬੂਸਟੀਬਲੇ ਮਤਲਬ ਕਿ ਉਹਦਾ ਸਾਰਾ ਜਿਹੜਾ ਯੂਜ਼ ਹੈ ਉਹ ਸਾਰਾ ਹੋ ਜੇ ਗਜ਼ੋਲੀਓ ਸਟੈਸੋ ਦਾ ਉਸੇ ਆਪਣੇ ਡੀਜ਼ਲ ਦਾ। ਸੋ ਪੂਰਾ ਗਜ਼ੋਲੀਓ ਨੂੰ ਯੂਜ਼ ਕਰਨ ਲਈ ਫੇਵਰ ਕੌਣ ਕਰਦਾ l'anticipo dell'iniezione। ਠੀਕ ਹੈ। ਸੋ vero per un rendimento ottimale del motore occorre tenerlo sempre al massimo dei giri। ਇੱਕ ਵਧੀਆ ਪਰਫੋਰਮੈਂਸ ਲਈ ਇੱਕ ਮੋਟਰ ਨੂੰ ਰੱਖਣਾ ਪੈਣਾ ਹਮੇਸ਼ਾ ਮਾਸੀਮੋ ਦੇ ਜੀਰੀ 'ਤੇ। ਫਾਲਸੋ ਨਾ ਇਹਨਾਂ ਨੂੰ ਮਾਸੀਮੋ ਰੱਖਣਾ ਹੁੰਦਾ ਅਤੇ ਨਾ ਇਹਨਾਂ ਨੂੰ ਮਿਨੀਮੋ ਰੱਖਣਾ। ਅਗਲਾ ਸਵਾਲ 'ਚ ਮਿਨੀਮੋ ਲਿਖਿਆ ਨਾ ਇਹਨਾਂ ਨੂੰ ਮਾਸੀਮੋ ਰੱਖਣਾ ਨਾ ਮਿਨੀਮੋ ਰੱਖਣਾ ਆਟੋਮੈਟਿਕਲੀ ਸੈੱਟ ਕੀਤਾ ਜਾਂਦਾ ਹੈ ਗੱਡੀ ਵੱਲੋਂ। La potenza di un motore si indica in volt। ਪੋਟੈਂਸਾ ਕਹਿੰਦਾ ਜਿਹੜੀ ਹੁੰਦੀ ਉਹਨੂੰ ਵੋਲਟ ਨਾਲ ਜਿਹੜਾ ਬਿਜਲੀ ਵਾਲਾ ਪਾਵਰ ਹੁੰਦੀ ਹੈ ਉਹਦੇ ਨਾਲ ਕਹਿੰਦਾ ਇਹਨਾਂ ਨੂੰ ਇੰਡੀਕੇਟ ਕੀਤਾ ਜਾਂਦਾ। ਫਾਲਸੋ ਇਹ ਹੁੰਦਾ ਇੱਕ ਕੰਮ ਜਿਹੜਾ ਇੱਕ ਹੀ ਟਾਈਮ ਦੀ ਯੂਨਿਟ ਵਿੱਚ ਕੀਤਾ ਜਾਂਦਾ। 211 ਨੰਬਰ ਪੇਜ ਦੂਸਰਾ ਭਾਗ ਇਹਦਾ ਵੱਧਦੇ ਹਾਂ ਪਹਿਲੇ ਸਵਾਲ 'ਤੇ। se il rendimento di un motore aumenta il suo consumo specifico di combustibile diminuisce। ਜੇਕਰ ਇੱਕ ਗੱਡੀ ਦੀ ਪਰਫੋਰਮੈਂਸ ਵਧੀਆ ਹੋਏਗੀ ਅਤੇ ਉਹਦਾ ਜਿਹੜਾ ਕੰਸੂਮ ਹੋਏਗਾ ਵੀ ਉਹ ਕਿੰਨਾ ਖਰਚ ਕਰੇਗਾ ਪੈਟਰੋਲ ਡੀਜ਼ਲ ਨੂੰ ਕਿੰਨਾ ਖਰਚ ਕਰੇਗਾ ਉਹ ਘੱਟ ਜਾਏਗਾ। vero la benzina ha un punto di infiammabilità inferiore a quello del gasolio। ਬੈਂਜ਼ੀਨਾ ਦਾ ਜਿਹੜਾ ਅੱਗ ਲੱਗਣ ਵਾਲਾ ਪੁਆਇੰਟ ਹੁੰਦਾ ਹੈ ਉਹ ਘੱਟ ਹੁੰਦਾ ਹੈ ਗਜ਼ੋਲੀਓ ਨਾਲੋਂ ਮਤਲਬ ਕਿ ਗਜ਼ੋਲੀਓ ਨੂੰ ਅੱਗ ਲੇਟ ਲੱਗਦੀ ਆ ਅਤੇ ਬੈਂਜ਼ੀਨਾ ਨੂੰ ਅੱਗ ਛੇਤੀ ਲੱਗਦੀ ਆ। vero in un motore a 4 tempi l'albero motore compie 2 giri per completare un singolo ciclo di funzionamento। 4 tempi 4 ਫੇਜ਼ ਵਾਲੀ ਜਿਹੜੀ ਮੋਟਰ ਹੁੰਦੀ ਆ ਮਤਲਬ ਕਿ ਪਹਿਲਾਂ ਉਹਨੇ ਖਿੱਚਣਾ ਹੈ ਫਿਰ ਕੰਪਰੈਸ ਕਰਨਾ ਫਿਰ ਇੱਕ ਸਪਾਰਕ ਹੋਣਾ ਅਤੇ ਫਿਰ ਆਪਣਾ ਸਕarico ਹੋਣਾ। ਆਲਬੇਰੋ ਮੋਟੋਰੇ ਵਿੱਚ ਉਹ 2 ਗੇੜਿਆਂ ਨਾਲ ਕੰਪਲੀਟ ਹੁੰਦਾ ਇੱਕ ਸਿੰਗਲ ਚਿਕਲੋ ਮਤਲਬ ਕਿ ਅਸਪੀਰਾਸੀਓਨੇ ਤੋਂ ਜਿੱਥੋਂ ਸ਼ੁਰੂ ਹੁੰਦਾ ਅਤੇ ਖਤਮ ਕਿੱਥੇ ਹੁੰਦਾ ਸਕarico 'ਤੇ। ਇਹ ਦੋਨੋਂ ਜਿਹੜੇ ਕੰਮ ਹੋਣਗੇ ਕੰਪਲੀਟ ਹੋਣਗੇ 2 ਗੇੜੇ ਵਿੱਚ ਆਲਬੇਰੋ ਮੋਟੋਰੇ ਦੇ। ਠੀਕ ਹੈ ਜੀ। ਆਲਬੇਰੋ ਮੋਟੋਰੇ ਦੇ 2 ਗੇੜੇ ਹੋਣਗੇ ਇਹ ਗੱਲ ਧਿਆਨ ਰੱਖਿਓ ਪ੍ਰੋਪਰ ਲਿਖਿਆ ਇੱਥੇ। vero
La cilindrata di un motore è data dalla somma dei volumi interni dei singoli cilindri calcolata nel momento in cui i pistoni si trovano in corrispondenza del punto morto inferiore। ਇੱਕ ਸਿਲੰਡਰ ਬਾਰੇ ਦੱਸਦਾ ਪਿਆ। ਇੱਕ ਮੋਟੋਰੇ ਸਿਲਿੰਡਰਾਤਾ ਵਿੱਚ ਜੋੜ ਹੁੰਦਾ, ਸੋਮਾ ਹੁੰਦਾ ਜੋੜ, ਇੱਕ ਵੋਲਿਊਮ ਦਾ ਇੰਟਰਨੀ ਦੇ ਸਿੰਗੋਲੀ ਚਿਲਿੰਦਰੀ, ਠੀਕ ਹੈ। ਇੱਕ ਸਿਲੰਡਰ ਦੇ ਅੰਦਰ ਕਿੰਨੀ ਵੈਲਿਊ ਆ, ਉਹਦੇ ਨਾਲ ਉਹਦਾ ਜਿਹੜਾ ਜੋੜ ਹੋਏਗਾ ਉਹਦਾ ਹਿਸਾਬ ਲਗਾਇਆ ਜਾਂਦਾ ਉਸ ਪੁਆਇੰਟ ਤੋਂ ਜਿੱਥੇ ਕਿ ਆਪਣਾ ਜਿਹੜਾ ਪਿਸਤੌਨ ਆ ਆਪਾਂ ਨੂੰ ਮਿਲਦਾ ਹੈ ਪੁੰਤੋ ਮੋਰਤੋ ਇਨਫੀਰੀਓਰੇ ਵਿੱਚ। ਸੋ ਦੋ ਤਰ੍ਹਾਂ ਦੇ ਪੁੰਤੋ ਮੋਰਤੋ ਹੁੰਦੇ ਨੇ। ਪਹਿਲਾ ਪੁੰਤੋ ਮੋਰਤੋ ਇਨਫੀਰੀਓਰੇ ਮਤਲਬ ਕਿ ਆਪਣਾ ਜਿਹੜਾ ਪਿਸਟਨ ਹੈ ਉਹ ਸਭ ਤੋਂ ਨਿਚਲੇ ਵਾਲੇ ਲੈਵਲ 'ਤੇ ਜਾਂਦਾ ਹੈ, ਅਤੇ ਇੱਕ ਹੁੰਦਾ ਪੁੰਤੋ ਮੋਰਤੋ ਸੁਪੀਰੀਓਰੇ ਮਤਲਬ ਕਿ ਆਪਣਾ ਜਿਹੜਾ ਪਿਸਟਨ ਹੈ ਉਹ ਸਭ ਤੋਂ ਉਤਲੇ ਪੁਆਇੰਟ 'ਤੇ ਜਾਂਦਾ, ਠੀਕ ਹੈ। ਸੋ ਇਹ ਦੋਨਾਂ ਪੁਆਇੰਟਾਂ ਬਾਰੇ ਦੱਸਦਾ ਪਿਆ ਕਿ ਵੀ ਜਿਹੜਾ ਚਿਲਿੰਦਰਾਤਾ ਮੋਟੋਰੇ ਹੋਏਗਾ ਉਹਨਾਂ ਦਾ ਜੋੜ ਹੋਏਗਾ ਆਪਣੇ, ਤੇ ਇਹਨਾਂ ਨੂੰ ਨਾਪਿਆ ਜਾਏਗਾ, ਕੈਲਕੂਲੇਟ ਕੀਤਾ ਜਾਏਗਾ ਪੁੰਤੋ ਮੋਰਤੋ ਇਨਫੀਰੀਓਰੇ ਤੋਂ। Vero. Se il rendimento di un motore aumenta, anche il suo consumo specifico di combustibile cresce। ਫਾਲਸ ਹੋ ਗਿਆ ਕਿਉਂਕਿ ਜਿਹੜਾ ਰੈਂਡੀਮੈਂਟ ਪਰਫਾਰਮੈਂਸ ਕਹਿੰਦਾ ਗੱਡੀ ਦੀ ਜੇਕਰ ਵਧੀਆ ਹੋਏਗੀ ਆਪਣਾ ਜਿਹੜਾ ਕੰਸੂਮੋ ਆ ਉਹ ਵੀ ਵੱਧ ਜਾਏਗਾ। ਫਾਲਸੋ ਆਪਣਾ ਕੰਸੂਮੋ ਘਟ ਜਾਏਗਾ, ਡਿਮਿਨਿਊਸ਼ਨ ਹੋ ਜਾਏਗਾ। I cilindri sono elementi mobili del motore che scorrono in apposite sedi ricavate nel monoblocco। ਚਿਲਿੰਦਰੀ ਕਹਿੰਦਾ ਐਲੀਮੈਂਟੀ ਮੋਬਿਲ ਆ, ਇੱਥੋਂ ਆ ਕੇ ਫਾਲਸ ਹੋ ਜਾਂਦਾ ਕਿਉਂਕਿ ਜਿਹੜੇ ਚਿਲਿੰਦਰੀ ਨੇ ਉਹ ਇੱਕ ਫਿਕਸ ਚੀਜ਼ ਹੈ, ਨਾ ਕਿ ਐਲੀਮੈਂਟੀ ਮੋਬਿਲੀ ਮਤਲਬ ਜਿਹੜੇ ਹਿਲਦੇ ਡੁਲਦੇ ਹੋਣ। ਸੋ ਚਿਲਿੰਦਰ ਤਾਂ ਆਪਣੀ ਜਗ੍ਹਾ 'ਤੇ ਫਿਕਸ ਰਹਿੰਦਾ, ਉਹ ਤਾਂ ਹਿਲਦਾ ਡੁਲਦਾ ਹੀ ਨਹੀਂ, ਇਸ ਕਰਕੇ ਸਵਾਲ ਫਾਲਸ ਹੋ ਜਾਂਦਾ। ਅਤੇ ਅੱਗੇ ਕਹਿੰਦਾ ਪਿਆ del motore che scorrono in opposite, che scorrono ਵੀ ਜਿਹੜੇ ਚੱਲਦੇ ਨੇ ਤੁਰਦੇ ਨੇ in opposite sedi ricavate, ਜਿਹੜੇ ਉਹਨਾਂ ਦੇ ਪ੍ਰੋਪਰ ਜਿਹੜਾ ਉਹਨਾਂ ਦੀ ਜਗ੍ਹਾ ਬਣਾਈ ਆ ਉੱਥੇ ਆਪਣੇ ਹਿਲਦੇ ਨੇ। ਮੋਨੋਬਲੋਕ ਵਿੱਚ ਕਹਿੰਦਾ ਉਹਨਾਂ ਦੀ ਜਗ੍ਹਾ ਬਣਾਈ ਹੁੰਦੀ ਹੈ ਉੱਥੇ ਹਿਲਦੇ ਡੁਲਦੇ ਨੇ। ਸੋ ਫਾਲਸੋ ਹਿਲਦੇ ਡੁਲਦੇ ਨਹੀਂ ਹੈਗੇ, ਐਲੀਮੈਂਟੋ ਫਿਸੋ ਹੈ ਨਾ ਕਿ ਐਲੀਮੈਂਟੀ ਮੋਬਿਲੀ। ਸੋ 211 ਕੰਪਲੀਟ ਆਪਣਾ। 212 ਨੰਬਰ ਪੇਜ ਮੋਟੋਰੇ ਡੀਜ਼ਲ ਭਾਗ ਪਹਿਲਾ। ਸੋ ਮੋਟਰ ਡੀਜ਼ਲ ਬਾਰੇ ਵੇਖਾਂਗੇ ਆਪਾਂ ਕੀ ਸਭ ਤੋਂ ਹੁੰਦਾ ਇਸ ਪੇਜ ਵਿੱਚ, ਅਤੇ ਵਧਦੇ ਹਾਂ ਪਹਿਲੇ ਸਵਾਲ 'ਤੇ। il numero massimo dei giri del motore diesel è sensibilmente inferiore rispetto a quello possibile nel motore a scoppio। ਸੋ ਇਸ ਸਵਾਲ 'ਚ ਕਹਿੰਦਾ ਪਿਆ ਵੀ ਇੱਕ ਮੈਕਸੀਮਮ ਨੰਬਰ ਹੁੰਦਾ ਹੈ ਆਪਣੀ ਜੀਰੀ ਦਾ ਮਤਲਬ ਘੁੰਮਣ ਦਾ ਮੋਟਰ ਡੀਜ਼ਲ ਵਿੱਚ, ਉਹ ਘੱਟ ਹੁੰਦਾ ਆਪਣੇ ਮੋਟੋਰੇ ਆ ਸਕੋਪੀਓ ਦੇ ਮੁਕਾਬਲੇ, ਮਤਲਬ ਪੈਟਰੋਲ ਗੱਡੀਆਂ ਦੇ ਮੁਕਾਬਲੇ ਇਹ ਘੱਟ ਹੁੰਦਾ, ਠੀਕ ਹੈ। il numero dei giri ਘੱਟ ਹੁੰਦੇ ਨੇ। Il motore diesel sono provvisti di un regolatore dei giri a funzionamento automatico। ਮਤਲਬ ਕਿ ਜਿਹੜੀ ਡੀਜ਼ਲ ਗੱਡੀਆਂ ਹੁੰਦੀਆਂ ਨੇ, ਡੀਜ਼ਲ ਮੋਟਰ ਹੁੰਦੀਆਂ, ਉਹਦੇ ਵਿੱਚ ਇੱਕ ਰੈਗੂਲਾਟੋਰੀ dei giri ਲੱਗਾ ਹੁੰਦਾ ਜਿਹੜਾ ਕਿ ਆਟੋਮੈਟਿਕਲੀ ਕੰਮ ਕਰਦਾ। Vero. Il motore diesel non è autoregolante per quanto riguarda il numero dei giri al minuto। ਸੋ ਕਹਿੰਦਾ ਜਿਹੜਾ ਮੋਟੋਰੇ ਡੀਜ਼ਲ ਹੁੰਦੀ ਹੈ ਉਹ ਆਟੋਰੈਗੂਲਾਂਤੇ ਨਹੀਂ ਹੁੰਦੀ per quanto riguarda il numero dei giri al minuto, ਵੀ ਮਿੰਟਾਂ ਦੇ ਹਿਸਾਬ ਨਾਲ ਕਿੰਨੇ ਜੀਰੀ ਕਰਦਾ ਪਿਆ ਉਹਦੇ ਵਿੱਚ ਇਹ ਆਟੋਰੈਗੂਲਾਂਤੇ ਨਹੀਂ ਹੁੰਦੀ। ਅਗਲਾ ਸਵਾਲ il numero di giri a cui funziona in genere un motore a scoppio è più elevato rispetto a quello di un motore diesel। ਜਿਹੜੇ ਨੰਬਰ ਹੁੰਦੇ ਨੇ ਆਪਣੇ ਘੁੰਮਣ ਵਾਲੇ ਕਿੰਨੇ ਜੀਰੀ ਕਰਦਾ ਉਹ ਕੰਮ ਕਰਦਾ ਆਮ ਤੌਰ 'ਤੇ ਇੱਕ ਮੋਟੋਰੇ ਆ ਸਕੋਪੀਓ ਵਿੱਚ ਮਤਲਬ ਡੀਜ਼ਲ ਆਪਣੀ ਪੈਟਰੋਲ ਗੱਡੀਆਂ ਵਿੱਚ, ਜਿਹੜਾ ਕਿ ਬਹੁਤ ਜ਼ਿਆਦਾ ਹੁੰਦਾ ਨੂਮero ਦੀ ਜੀਰੀ ਬਹੁਤ ਜ਼ਿਆਦਾ ਹੁੰਦੇ ਨੇ ਆਪਣੀ ਪੈਟਰੋਲ ਗੱਡੀਆਂ ਵਿੱਚ ਰਿਸਪੈਕਟੋ ਆ ਕੁਐਲੋ ਮੋਟੋਰੇ ਡੀਜ਼ਲ। ਡੀਜ਼ਲ ਗੱਡੀਆਂ ਦੇ ਮੁਕਾਬਲੇ ਪੈਟਰੋਲ ਗੱਡੀਆਂ ਵਿੱਚ ਜਿਹੜੇ ਨੂਮero ਦੀ ਜੀਰੇ ਹੁੰਦੇ ਨੇ ਜ਼ਿਆਦਾ ਹੁੰਦੇ ਨੇ। ਆਪ ਉੱਤੇ ਪੜ੍ਹ ਕੇ ਹਟੇ ਸੀ, ਪਹਿਲਾ ਸਵਾਲ ਹੀ ਸੀ ਆ। ਸੋ ਇਹ ਵੀ ਵੇਰਵਾ ਬਸ ਤੋੜ ਕੇ ਸਵਾਲ ਨੂੰ ਪੇਸ਼ ਕੀਤਾ ਗਿਆ। I motori diesel sono motori a accensione spontanea। ਮੋਟੋਰੇ ਡੀਜ਼ਲ ਖੜੀ ਹੁੰਦੀਆਂ ਨੇ accensione spontanea, ਇਹ ਵੇਰੋ ਆ। ਅਤੇ ਪੈਟਰੋਲ ਗੱਡੀਆਂ ਨੂੰ ਕੀ ਕਹਿੰਦੇ ਆ ਮੈਨੂੰ ਜਵਾਬ ਦਿਓ ਕਮੈਂਟਾਂ ਵਿੱਚ, ਵੇਖਦੇ ਕਿਹਨੂੰ ਕਿਹਨੂੰ ਯਾਦ ਹੈ। Non tutti i motori diesel hanno le stesse modalità di accensione del gasolio। ਹਰ ਇੱਕ ਡੀਜ਼ਲ ਮੋਟਰ ਦੀ ਡੀਜ਼ਲ ਨਾਲ ਬਾਲਣ ਕਿੱਦਾਂ ਹੋਣਾ ਮਤਲਬ ਕਿ ਉਹਨੇ ਸ਼ੁਰੂ ਕਿੱਦਾਂ ਹੋਣਾ, ਡੀਜ਼ਲ ਨਾਲ ਅੱਗ ਕਿੱਦਾਂ ਲੱਗਣੀ ਆ, ਉਹ ਸੇਮ ਨਹੀਂ ਹੁੰਦਾ। non tutti i motori diesel, ਠੀਕ ਹੈ। ਸੋ è vero va. Nei motori diesel in luogo della catena o della cinghia della distribuzione può trovarsi un collegamento costituito da ingranaggi। ਸੋ ਇਸ ਸਵਾਲ 'ਚ ਕਹਿੰਦਾ ਪਿਆ ਮੋਟੋਰੇ ਡੀਜ਼ਲ ਕਤੇਨਾ ਜਾਂ ਚਿੰਗੀਆ ਦੀ ਜਗ੍ਹਾ 'ਤੇ ਪੁò trovarsi ਮਿਲ ਸਕਦਾ ਇੱਕ ਜੋੜ ਜਿਹੜਾ ਕਿ ਉਹਨਾਂ ਨੂੰ ਜੋੜਦਾ ਹੋਏਗਾ ਇਨਗਰਾਨਾਜੀ ਨਾਲ। ਇਨਗਰਾਨਾਜੀ ਮਤਲਬ ਕਿ ਡਿਸਕ ਜਿਹੜੀਆਂ ਹੁੰਦੀਆਂ ਨੇ ਜਿਹਨਾਂ ਦੰਦ ਲੱਗੇ ਹੁੰਦੇ ਆ। ਸੋ ਕਹਿੰਦਾ ਉਹਨਾਂ ਨਾਲ ਇਹਨਾਂ ਨੂੰ ਜੋੜਿਆ ਜਾ ਸਕਦਾ ਬੈਲਟ ਅਤੇ ਚੈਨ ਦੀ ਜਗ੍ਹਾ 'ਤੇ। ਵੇਰੋ le termocandele funzionano con corrente a bassa tensione। ਜਿਹੜੇ termocandele ਹੁੰਦੇ ਨੇ ਉਹ ਕੰਮ ਕਰਦੇ ਨੇ ਬਾਸਾ ਟੈਂਸੀਓਨੇ ਨਾਲ, ਮਤਲਬ ਕਿ ਘੱਟ ਵੋਲਟੇਜ ਨਾਲ ਹੀ ਉਹ ਕੰਮ ਕਰਦੇ ਨੇ termocandele। ਵੇਰੋ il gasolio ha una combustione più lenta rispetto alla benzina। ਸੇਮ ਉਹੀ ਗੱਲ ਆ ਕਿ ਜਿਹੜਾ ਡੀਜ਼ਲ ਹੈ ਉਹਨੂੰ ਲੇਟ ਅੱਗ ਲੱਗਦੀ ਆ ਪੈਟਰੋਲ ਨਾਲੋਂ, ਠੀਕ ਹੈ, ਮਤਲਬ ਕਿ ਪੈਟਰੋਲ ਛੇਤੀ ਅੱਗ ਫੜਦਾ ਹੈ। ਵੇਰੋ l'iniezione del gasolio è tanto più anticipata quanto più veloce è la rotazione del motore।
ਡੀਜ਼ਲ ਨੂੰ ਇੰਜੈਕਟ ਕਿਵੇਂ ਕਰਨਾ ਹੈ, ਇਹ ਉਨਾ ਹੀ ਐਡਵਾਂਸ ਹੋਏਗਾ ਜਿੰਨਾ ਸਪੀਡ ਨਾਲ, ਜਿੰਨਾ ਤੇਜ਼ੀ ਨਾਲ ਆਪਣਾ ਰੋਟਾਸੀਓਨੇ ਹੁੰਦਾ ਪਿਆ ਮੋਟਰ ਦਾ। ਮਤਲਬ ਜਿੰਨੀ ਮੋਟਰ ਤੇਜ਼ ਘੁੰਮੇਗੀ ਉਨਾ ਹੀ ਆਪਣਾ ਜਿਹੜਾ ਫਿਊਲ ਹੈ ਉਹ ਜ਼ਿਆਦਾ ਇੰਜੈਕਟ ਹੋਏਗਾ। Vero, le termocandele si spengono subito dopo avviamento del motore। ਜਿਹੜੇ ਥਰਮੋਕੰਡੇਲੇ ਹੁੰਦੇ ਨੇ ਉਹ ਬੰਦ ਹੋ ਜਾਂਦੇ ਨੇ, ਇੱਕੋ ਦਮ ਬੰਦ ਹੋ ਜਾਂਦੇ ਜਿਵੇਂ ਹੀ ਮੋਟਰ ਚੱਲਣੀ ਸ਼ੁਰੂ ਹੋ ਜਾਂਦੀ ਆ। ਠੀਕ ਹੈ, vero? Le candele di preaccensione si trovano sul cruscotto di un veicolo con motore diesel। ਮੋਟੋਰੇ ਡੀਜ਼ਲ ਉੱਤੇ ਇੱਕ ਗੱਡੀ ਜਿਹਦੇ ਤੇ ਕੰਦੇਲੇ ਪ੍ਰੀਅਚੈਂਸੀਓਨੇ ਲੱਗੇ ਨੇ, ਮਤਲਬ ਕਿ ਆਪਣੇ ਸਪਾਰਕ ਪਲੱਗ ਲੱਗੇ ਨੇ, ਉਹ ਮਿਲਦੇ ਨੇ ਆਪਾਂ ਨੂੰ ਕਰੂਸਕੋਤੋ ਉੱਤੇ। ਠੀਕ ਹੈ, ਆਪਣੇ ਡੈਸ਼ਬੋਰਡ ਉੱਤੇ। ਸੋ ਫਾਲਸੋ ਡੈਸ਼ਬੋਰਡ ਉੱਤੇ ਨਹੀਂ, ਮੋਟਰ ਉੱਤੇ ਲੱਗੇ ਹੁੰਦੇ ਨੇ। Se un cilindro di un motore diesel ha 4 valvole generalmente sono tutte di aspirazione। ਜੇਕਰ ਇੱਕ ਸਿਲੰਡਰ ਉੱਤੇ ਇੱਕ ਮੋਟਰ ਡੀਜ਼ਲ ਦੇ 4 ਵਾਲ ਲੱਗੇ ਨੇ, ਉਹ ਆਮ ਤੌਰ 'ਤੇ ਵਰਤੇ ਜਾਂਦੇ ਨੇ ਸਿਰਫ ਅਸਪੀਰਾਸੀਓਨੇ ਲਈ। ਸੋ ਫਾਲਸੋ ਹੋ ਜਾਂਦਾ ਕਿਉਂਕਿ ਸਕਾਰੀਕੋ ਕਿੱਥੋਂ ਹੋਏਗਾ ਜੇਕਰ ਸਾਰੇ ਅਸਪੀਰਾਸੀਓਨੇ ਵਾਲੇ ਹੀ ਹੋਣਗੇ ਤੇ। ਸੋ ਸਕਾਰੀਕੋ ਵਾਲੇ ਵੀ ਇੱਥੇ ਵਾਲ ਹੋਣਗੇ। Se il silenziatore di un motore diesel non funziona bene è necessario strozzare leggermente il tubo di scarico। ਕਹਿੰਦਾ ਜੇਕਰ ਇੱਕ ਸਲੈਂਸਰ ਮੋਟਰ ਡੀਜ਼ਲ ਦਾ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ ਪਿਆ ਤੇ ਕਹਿੰਦਾ ਲੋੜ ਹੈ ਕਿ ਉਹਨੂੰ ਸਟਰੋਤਸਾਰੇ ਕਰ ਦਿਓ, ਮਤਲਬ ਕਿ ਉਹਦਾ ਗਲਾ ਜਿਹਾ ਘੁੱਟ ਦਿਓ, ਉਹਦਾ ਥੋੜ੍ਹਾ ਰਾਹ ਜਿਹਾ ਰੋਕ ਦਿਓ ਹਲਕਾ ਜਿਹਾ, ਉਸ ਟੂਬੋ ਦਾ, ਜਿਹੜੀ ਸਕਾਰੀਕੋ ਵਾਲੀ ਟੂਬੋ ਉਹਦਾ ਥੋੜ੍ਹਾ ਜਿਹਾ ਗਲਾ ਘੁੱਟ ਦਿਓ, ਪਿੱਛੋਂ ਦੀ ਜਿਹੜੀ ਪੈਪ ਆਉਣ ਦੀ ਕਹਿੰਦਾ ਉਹਦਾ ਥੋੜ੍ਹਾ ਜਿਹਾ ਗਲਾ ਘੁੱਟ ਦਿਓ, ਥੋੜ੍ਹੀ ਜਿਹੀ ਉਹਨੂੰ ਬੰਦ ਕਰ ਦਿਓ। ਫਾਲਸੋ, ਐਸਾ ਕੁਛ ਵੀ ਨਹੀਂ ਹੁੰਦਾ ਹੈਗਾ, ਆਪਾਂ ਨੂੰ ਸਲੈਂਸਰ ਹੀ ਬਦਲਣਾ ਪੈਣਾ ਜੇਕਰ ਆਪਣਾ ਸਲੈਂਸਰ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ ਪਿਆ। Le termocandele facilitano l'avviamento dei motori a scoppio durante la stagione fredda। ਜਿਹੜੇ ਥਰਮੋਕੰਡੇਲੇ ਹੁੰਦੇ ਨੇ ਉਹ ਆਸਾਨੀ ਕਰਦੇ ਨੇ ਅਵੀਆਮੈਂਟੋ ਦੀ ਮੋਟੋਰੇ ਆ ਸਕੋਪੀਓ ਦੇ। ਇੱਥੇ ਮੋਟੋਰੇ ਆ ਡੀਜ਼ਲ ਹੋਣਾ ਚਾਹੀਦਾ ਜਦਕਿ ਇੱਥੇ ਨੇ ਲਿਖਤਾ ਮੋਟੋਰੇ ਆ ਸਕੋਪੀਓ, ਜਿਸ ਕਰਕੇ ਪੂਰਾ ਸਵਾਲ ਫਾਲਸੋ ਹੋ ਜਾਂਦਾ। Le termocandele di un motore diesel rimangono accese finché la temperatura dell'acqua di raffreddamento raggiunge 80 gradi। ਮਤਲਬ ਕਿ ਜਿਹੜੀ ਥਰਮੋਕੰਡੇਲੇ ਹੁੰਦੇ ਨੇ ਮੋਟਰ ਡੀਜ਼ਲ ਵਿੱਚ ਉਹ ਔਨ ਰਹਿੰਦੇ ਨੇ ਜਦ ਤੱਕ ਟੈਂਪਰਾਤੂਰਾ ਦੀ ਆਕਵਾ ਜਿਹੜਾ ਹੁੰਦਾ ਪਾਣੀ ਦਾ, ਜਿਹੜਾ ਠੰਡਾ ਕਰਨ ਵਾਲਾ ਪਾਣੀ ਹੁੰਦਾ, ਜਦ ਤੱਕ ਉਹ 80 ਡਿਗਰੀ ਦਾ ਟੈਂਪਰੇਚਰ ਨਹੀਂ ਛੂ ਲੈਂਦਾ ਤਦ ਤੱਕ ਇਹ ਜੱਗੇ ਰਹਿੰਦੇ ਨੇ। ਸੋ ਫਾਲਸੋ, ਐਸਾ ਵੀ ਕੁਛ ਨਹੀਂ ਹੈਗਾ। In alcuni motori diesel più performanti le termocandele sono sostituite da candele a scintilla। ਕਹਿੰਦਾ ਕੁਛ ਮੋਟਰ ਡੀਜ਼ਲ ਜਿਹੜੀ ਗੱਡੀਆਂ ਹੁੰਦੀਆਂ ਨੇ ਉਹਨਾਂ ਵਿੱਚ ਜੇ ਜ਼ਿਆਦਾ ਪਰਫੋਰਮੈਂਸ ਵਾਲੀ ਜਿਹੜੀ ਮੋਟਰ ਡੀਜ਼ਲ ਹੁੰਦੀਆਂ ਨੇ ਉਹਨਾਂ ਦੀ ਗੱਲ ਕਰਦਾ ਪਿਆ, ਜਿਹੜੇ ਥਰਮੋਕੰਡੇਲੇ ਹੋਣਗੇ ਉਹਨਾਂ ਨੂੰ ਬਦਲਿਆ ਜਾ ਸਕਦਾ ਕੰਦੇਲੇ ਆ ਸ਼ੈਂਤੀਲਾ ਨਾਲ। ਫਾਲਸੋ, ਕੰਦੇਲੇ ਆ ਸ਼ੈਂਤੀਲਾ ਆਪਾਂ ਨੂੰ ਡੀਜ਼ਲ ਪੈਟਰੋਲ ਗੱਡੀਆਂ ਵਿੱਚ ਮਿਲਦੇ ਨੇ। un motore a ciclo diesel non può essere di accensione spontanea। ਫਾਲਸੋ ਹੋ ਗਿਆ, ਕਹਿੰਦਾ ਡੀਜ਼ਲ ਗੱਡੀਆਂ ਕਦੀ ਵੀ accensione spontanea ਨਹੀਂ ਹੋ ਸਕਦੀਆਂ। ਫਾਲਸੋ, ਇਹ accensione spontanea ਹੀ ਹੁੰਦੀਆਂ ਨੇ। un motore diesel ha in genere rendimento più basso di uno a benzina। ਕਹਿੰਦੇ ਜਿਹੜਾ ਡੀਜ਼ਲ ਗੱਡੀਆਂ ਹੁੰਦੀਆਂ ਨੇ ਆਮ ਤੌਰ 'ਤੇ ਉਹਨਾਂ ਦੀ ਪਰਫੋਰਮੈਂਸ ਬਹੁਤ ਜ਼ਿਆਦਾ ਘੱਟ ਹੁੰਦੀ ਆ ਪੈਟਰੋਲ ਗੱਡੀਆਂ ਨਾਲੋਂ। ਫਾਲਸੋ, ਐਸਾ ਨਹੀਂ ਹੈਗਾ। 212 ਕੰਪਲੀਟ ਅਤੇ ਆਪਣੀ ਵੀਡੀਓ ਵੀ ਅੱਜ ਦੀ ਇੱਥੇ ਖਤਮ ਕਰਦੇ ਹਾਂ ਅਤੇ ਮਿਲਾਂਗੇ ਆਪ ਸਭ ਜੀ ਨੂੰ ਨੈਕਸਟ ਵੀਡੀਓ ਵਿੱਚ। ਜਾਣ ਤੋਂ ਪਹਿਲਾਂ ਪਿਛਲੀ ਵੀਡੀਓ ਪੁੱਛਿਆ ਗਿਆ ਸਵਾਲ ਅਤੇ ਨਵਾਂ ਸਵਾਲ। ਅਤੇ ਇਹ ਸੀ ਮੇਰਾ ਪਿਛਲੀ ਵੀਡੀਓ ਪੁੱਛਿਆ ਗਿਆ ਸਵਾਲ, ਨੈਲਾ ਕਲਾਸੀਫਿਕਾzione ਇੰਟਰਨੈਸ਼ਨਲੇ ਦੀ ਕਲਾਸੀਫਿਕੇਸ਼ਨ ਵਿੱਚ ਗੱਡੀਆਂ ਦੀ ਜਿਹੜਾ ਜੀ ਵਾਲਾ ਸਿੰਬਲ ਹੋਏਗਾ ਉਹ ਲੱਗਾ ਹੁੰਦਾ ਹੈ ਕੈਟੇਗੋਰੀਆਂ ਇੰਟਰਨੈਸ਼ਨਲੇ ਨਾਲ, ਜਿਹੜਾ ਕਿ ਐਮ ਜਾਂ ਐਨ ਤਰ੍ਹਾਂ ਦਾ ਹੋ ਸਕਦਾ, ਜਿਹਨੂੰ ਕਿ ਆਈਡੈਂਟੀਫਾਈ ਕੀਤਾ ਜਾਂਦਾ ਫੋਰ ਇਸ ਤਰ੍ਹਾਂ ਦਾ ਵਜੋਂ। ਮਤਲਬ ਕਿ ਜੇਕਰ ਐਮ ਊਨੋ ਜੀ ਲੱਗਾ ਤਾਂ ਉਹਨੂੰ ਫੋਰ ਇਸ ਤਰ੍ਹਾਂ ਦਾ ਹੀ ਮੰਨਿਆ ਜਾਏਗਾ, ਐਨ ਊਨੋ ਜੀ ਲੱਗਾ ਤਾਂ ਉਹਨੂੰ ਫੋਰ ਇਸ ਤਰ੍ਹਾਂ ਦਾ ਹੀ ਮੰਨਿਆ ਜਾਏਗਾ। ਜੀ ਇੱਕ ਐਸਾ ਸਿੰਬਲ ਹੈ ਜਿਹੜਾ ਫੋਰ ਇਸ ਤਰ੍ਹਾਂ ਦਾ ਨੂੰ ਇੰਡੀਕੇਟ ਕਰਦਾ। ਸੋ ਇਸ ਸਵਾਲ ਦਾ ਜਵਾਬ ਸੀ ਵੇਰੋ। ਅਤੇ ਹੁਣ ਗੱਲ ਕਰਦੇ ਹਾਂ ਆਪਣੇ ਅੱਜ ਦੇ ਸਵਾਲ ਦੀ, ਅਤੇ ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਸੋ ਜੀ, ਇਹ ਮੇਰਾ ਅੱਜ ਦਾ ਸਵਾਲ। in caso di sganciamento accidentale del rimorchio con freno ad inerzia entra in funzione il rimorchio di scorso। ਆਪਣਾ ਜਵਾਬ ਮੈਨੂੰ ਕਮੈਂਟਾਂ 'ਚ ਵੇਰੋ ਦਾ ਵੀ ਅਤੇ ਫਾਲਸੋ ਦਾ F। ਸੋ ਜਿਹੜਾ ਭੈਣ ਭਰਾ ਸਾਨੂੰ ਡੋਨੇਟ ਕਰਨਾ ਚਾਹੁੰਦਾ ਡੋਨੇਸ਼ਨ ਵੀ ਸਾਨੂੰ ਕਰ ਸਕਦੇ ਨੇ। ਸਾਡਾ ਡੋਨੇਸ਼ਨ ਲਿੰਕ ਨੀਚੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਸਾਨੂੰ ਤੁਸੀਂ ਪੋਸਟ ਦੇ ਰਾਹੀਂ ਵੀ ਡੋਨੇਟ ਕਰ ਸਕਦੇ ਹੋ। ਸੋ ਚੰਗਾ ਜੀ, ਮਿਲਾਂਗੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।